बिस्मिल्लाहिर्रहमानिर्रहीम। नाजरीन, मैं अमानत अली तुहाडा मेज़बान अपने ज़री चैनल तो तुहाडी खिदमत विच हाज़र हाँ और तुहानूं खुश आमदीद आखना। नाजरीन, जिस तरह तुसीं जाणदे हो सब्जियां दी अहमीयत नूं, उसे सिलसिले दे विच असीं अज एक वीडियो अपलोड कर रहे हैं जिहदे विच असीं मिर्च यानी देसी मिर्च और धनिया के बारे च तुहानूं इन्फॉर्मेशन अपनी शेयर करांगे। ये साडे दोस्त ने नवाज साहब, ये इन्हां ने तकरीबन अज 4 तारीख अप्रैल दिन एतवार का जिस दिन असीं वीडियो बना रहे हैं, तो 15 के दिन हो गए ने इस फसल नूं इन्हां ने काश्त कीता है। ये सारा तुहानूं तरीकाकार दसणगे किस तरह इन्हां ने इनू लाया तफसील नाल, ताकि इन्हां दी मालूमात तो साडे दूसरे किसान भाई भी फ़ायदा लै सकन। नवाज साहब अस्सलाम वालेकुम। वालेकुम अस्सलाम सर जी, क्या हाल है? ठीक ठाक जी, तुसीं सुनाओ जी? ठीक ठाक हो? अल्लाह दा एहसान है। सर जी, यह एक असीं चैनल बनाया ज़री चैनल जी। साडा मकसद है कि लोकां नूं मालूमात अपनियां जिहड़ियां दूसरे दे तजर्बात ने ना, जी जी, वो एक दूजे नाल शेयर करिए। अच्छा, अच्छी गल है। हाँ, ताकि जिहड़ियां सानूं गल्लां दा नहीं पता उन्हां दियां गल्लां दा सानूं पता लग जाओ, सानूं कमेंट च दस दिंदे ने। जी, ठीक हो गया। ते साडे कोल जे अगर कोई मालूमात है दूसरिਆਂ तक पहुँच सके, अच्छी गल जी, ਉਹਦੇ ਨਾਲ ਉਹਨਾਂ ਨੂੰ ਫਾਇਦਾ ਹੋ ਸਕੇ। ठीक हो गया जी। ਤੁਹਾਡੇ ਕੋਲ ਅਸੀਂ 5-10 ਮਿੰਟ ਇਸ ਤੋਂ ਲਏ ਨੇ, ਤੁਹਾਨੂੰ ਤਕਲੀਫ ਦਿੱਤੀ ਹੈ ਕਿ ਇਹ ਤੁਸੀਂ ਹਰੀ ਮਿਰਚ ਲਾਈ ਹੈ जी ਇਹਦੇ ਨਾਲ ਮੈਂ ਤਾਂ ਧਨੀਆ ਲਾਇਆ ਹੈ। जी ਇਹ 15 ਦਿਨ ਹੋ ਗਏ ਨੇ। जी ਇਹਦੀ ਇੱਕ ਤਫਸੀਲ ਦੱਸ ਦਿਓ ਸਾਡੇ ਨਾਜ਼ਰੀਨ ਨੂੰ ਕਿਸ ਤਰ੍ਹਾਂ ਲਾਈਆਂ, ਹਾਂਜੀ। ਤਾਂ ਕਿ ਅਗਰ ਕੋਈ ਸਾਡਾ ਨਾਜ਼ਰੀਨ ਯਾਨੀ ਸਾਡੇ ਦੇਖਣ ਵਾਲੇ ਕਿਸਾਨ ਭਾਈ ਜਾਂ ਘਰਾਂ 'ਚ ਸੁਣਨ ਵਾਲੇ ਜੀ। ਉਹ ਘਰ ਵੀ ਅਗਰ ਲਾਉਣਾ ਚਾਹਣ ਤੇ ਇਸ ਤਰ੍ਹਾਂ ਹੀ ਲੱਗਣੇ ਨੇ ਠੀਕ ਆਪਣੇ ਹੋ ਛੋਟੇ ਜਿਹੇ ਬਗੀਚੇ 'ਚ, जी जी ਕਿਉਂਕਿ ਇਹ ਧਨੀਆ ਜਿਹੜਾ ਨੇ ਬੜੀ ਅਹਿਮੀਅਤ ਦਾ ਹਾਮਲ ਹੈ। जी, ਹਰੀ ਮਿਰਚ ਵੀ ਬੜੀ ਅਹਿਮੀਅਤ ਦੀ ਹਾਮਲ ਹੈ। ठीक हो गया। ਇਹਦੇ ਨਾਲ ਨਾਜ਼ਰੀਨ ਸਾਡੇ ਕਿਚਨ ਦਾ ਜਿਹੜਾ ਬਰਡਨ ਹੈ ਨਾ, ਬਹੁਤ ਜ਼ਿਆਦਾ ਕੰਮ ਹੋ ਸਕਦਾ ਹੈ। ठीक हो गया। ਸਾਡੇ ਘਰਾਂ 'ਚ ਅਗਰ ਕਿਸੇ ਨੇ ਥੋੜੀ ਬਹੁਤੀ ਉਹਦੇ ਕੋਲ ਬਗੀਚੇ 'ਚ ਪਾਰਕ 'ਚ ਜਿਹੜੇ ਅਸੀਂ ਛੋਟੇ ਛੋਟੇ ਬਣਾਏ ਨੇ, ਉੱਥੇ ਅਗਰ ਇਹ ਧਨੀਏ ਨੂੰ ਜਾਂ ਹਰੀ ਮਿਰਚ ਨੂੰ ਅਗਰ ਅਸੀਂ ਕਾਸ਼ਤ ਕਰ ਲਈਏ, ਇੱਕ ਤੇ ਆਰਗੈਨਿਕ ਹੋਣਗੀਆਂ ਔਰ ਦੂਸਰਾ ਸਾਡਾ ਜਿਹੜਾ ਘਰ ਦਾ ਬਜਟ ਹੋਏਗਾ ਨਾ ਕਿਚਨ ਦਾ, ਉਹ ਦੇਖਿਆ ਜੇ ਕਿੰਨਾ ਫਰਕ ਪੈ ਜਾਏਗਾ ਜਿਹੜਾ ਅਸੀਂ ਯਾਨੀ ਦੁਕਾਨੋਂ ਤੋਂ ਇੰਨੀਆਂ ਮਹਿੰਗੀਆਂ ਚੀਜ਼ਾਂ ਲਿਆਉਂਦੇ ਆ। ਤੇ ਇਸੇ ਸਿਲਸਿਲੇ ਸਾਰੀਆਂ ਇਨਫੋਰਮੇਸ਼ਨਾਂ ਨੇ ਇਹ ਜ਼ਰਾ ਜ਼ਰੀ ਤੌਰ ਤੇ ਯਾਨੀ ਇੱਕ ਪਹਿਲੀ ਦੇ ਹਿੱਸੇ 'ਚ ਲਾਏ ਨੇ, ਇਸੇ ਦੇ ਤੁਸੀਂ ਛੋਟੇ ਹਿੱਸੇ ਤੇ ਵੀ ਲਾ ਸਕਦੇ ਹੋ। ਨਵਾਜ਼ ਸਾਹਿਬ, ਇਹ ਦੱਸੋ ਕਿ ਤੁਸੀਂ ਇਹ ਜ਼ਮੀਨ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਸੀ? ਇਹ ਜ਼ਮੀਨ ਨੂੰ ਅਸੀਂ ਵਿੱਚ ਸੀ ਪਹਿਲਾਂ ਬੰਦ ਗੋਭੀ। ਅੱਛਾ, ਬੰਦ ਗੋਭੀ ਤੁਸੀਂ ਲਾਈ ਸੀ? ਉਹ ਵੀ ਨਹੀਂ, ਉਹ ਕਿਸੇ ਹੋਰ ਬੰਦੇ ਨੇ ਸੀ। ਕਿਸੇ ਹੋਰ ਬੰਦੇ ਨੇ। ਅੱਛਾ, ਬੰਦ ਗੋਭੀ ਸੀ। ਬੰਦ ਗੋਭੀ ਨੂੰ ਅਸੀਂ ਵੱਢ ਕੇ ਤੇ ਪਹਿਲੀ ਜਦੋਂ ਵੱਤਰ ਆਈ ਨਾ, ਪਾਣੀ ਲਾਇਆ ਸੀ। ਵੱਤਰ ਆਈ ਫਿਰ ਅਸੀਂ ਇੱਥੇ ਰੂਟਾ ਫੇਰਿਆ ਤੇ ਫਿਰ ਅਸੀਂ ਹੱਲਾਂ ਚਲਾਈਆਂ ਤੇ ਫਿਰ ਸਾਨੂੰ ਪਤਾ ਲੱਗਾ ਵੀ ਨਹੀਂ, ਜ਼ਮੀਨ ਨਹੀਂ ਬਣੀ। ਫਿਰ ਅਸੀਂ ਰੂਟਾ ਫੇਰਿਆ। ਅੱਛਾ, ਬਿਲਕੁਲ ਅਸੀਂ ਇਹ ਬਰੀਕ ਕਰਕੇ ਨਾ ਜੀ, ਬਰੀਕ ਕੀਤੀ, ਤਿਆਰ ਹੋ ਗਈ। 8-10 ਸੀਆਂ ਲਾਈਆਂ, ਦੋ ਰੂਟੇ ਫੇਰੇ। ਜੀ ਫਿਰ ਇਹਨੂੰ ਅਸੀਂ ਉੱਤੇ ਡੀਏਪੀ ਦੀ ਖਾਦ ਪਾਈ, ਇੱਕ ਬੋਰੀ ਪੂਰੀ। ਇਹ ਕਿੰਨਾ ਰਕਬਾ? 1 ਵੀਘਾ। ਹਾਂਜੀ, ਅਸੀਂ ਫਿਰ ਡੀਏਪੀ ਦੀ ਖਾਦ ਪਾ ਕੇ ਫਿਰ ਮੈਂ ਫਰੂਕਾਬਾਦ ਤੋਂ ਪਨੀਰੀ ਆਂਦੀ ਹੈ। ਅੱਛਾ, ਪਨੀਰੀਆਂ ਕਿੰਨੀਆਂ ਖੱਤੀਆਂ ਤੁਸੀਂ ਲਿਆਣੀਆਂ? ਪਨੀਰੀਆਂ ਮੈਂ 8 ਖੱਤੀਆਂ ਆਂਦੀਆਂ। 8 ਖੱਤੀਆਂ, ਛੋਟੀਆਂ। ਹਾਂਜੀ, ਇਹ ਮਹਿੰਗੀਆਂ ਸਨ। 8 ਖੱਤੀਆਂ ਲਿਆਂਦੀਆਂ। ਕਿੰਨੇ ਪੈਸੇ ਲੱਗੇ ਸੀ? ਉਹ ਪਨੀਰੀ ਦੇ 1500 ਰੁਪਈਆ ਮੰਗਦੇ ਸਨ। ਉਹਨਾਂ ਕੋਲੋਂ ਮੈਂ ਲੈਸ ਕਰਾ ਕੇ 1200 ਕੋਈ ਜਿਵੇਂ ਦੀ ਫਿਰ ਪਨੀਰੀ ਸੀ ਹਿਸਾਬ ਨਾਲ 1000 ਤੱਕ 1200 ਜਿਹੜੀ ਇੱਕ ਖੱਤੀ ਜਾਂ ਕਿ ਸਾਰੀ? ਨਹੀਂ, ਇੱਕ ਖੱਤੀ 1200। ਹਾਂਜੀ, ਬੜੀ ਮਹਿੰਗੀ ਪੈ ਗਈ। ਪਨੀਰੀ ਬਹੁਤ ਮਹਿੰਗੀ ਹੈ ਜੀ, ਖਾਸ ਕਰਕੇ ਉਹ ਫਰੂਕਾਬਾਦ ਵਾਲੇ ਬਹੁਤ ਮਹਿੰਗੀ ਪਨੀਰੀ ਦਿੰਦੇ ਨੇ। ਅੱਛਾ, ਇਹ ਤੁਸੀਂ ਯਾਨੀ ਕਿ ਟੋਟਲ ਕਿੰਨਾ ਪੈਸਾ ਲੱਗ ਗਿਆ? ਇਹ ਟੋਟਲ ਤੇ ਯਾਨੀ ਉੱਥੋਂ ਲਿਆਉਣ ਤੇ ਤੁਸੀਂ ਹਿਸਾਬ ਕਰ ਲਓ ਜੀ, 7 ਸਨ। ਹਾਂਜੀ, ਤੇ ਇਹ 7 ਤੇ ਕੋ 2 ਲੱਭੀਆਂ 1,000 ਦੀਆਂ ਤੇ 5 ਲੱਭੀਆਂ 1200 ਦੀ। ਸੁਣ ਲਓ। ਚਲੋ ਉਹ ਨਾ ਜੀ ਫਿਰ ਮੈਂ ਇਹ ਮਜ਼ਦੂਰਾਂ ਕੋਲ ਹੀ ਲਵਾਈ ਹੈ ਜੀ। ਉਹਨਾਂ ਲਵਾਈ ਕਿੰਨੀ ਦਿੱਤੀ ਤੁਸੀਂ? 2000 ਰੁਪਈਆ ਦੀ ਮੈਂ ਲਵਾਈ ਦਿੱਤੀ ਜੇ। ਅੱਛਾ, ਆ ਬੀਨ ਧਨੀਏ ਦਾ ਲਿਆਂਦਾ ਸੀ, ਇਹ ਮਾਨਾ ਲਿਆਂਦਾ ਸੀ। ਇਹ 240 ਰੁਪਏ ਕਿਲੋ ਮੈਨੂੰ ਲੱਭਿਆ ਸੀ। ਕਿੰਨੇ ਕਿਲੋ ਲੱਗਾ ਇਹ ਜੀ? ਤੇ ਉਹਨਾਂ ਨੂੰ ਮੈਂ ਆਂਦਾ ਸੀ 5 ਕਿਲੋ ਮੈਂ ਆਂਦਾ ਸੀ। ਅੱਛਾ, ਥੋੜਾ ਜਿਹਾ ਬਚਿਆ, ਬਾਕੀ ਉਹ 5 ਕਿਲੋ ਲੱਗ ਹੀ ਗਿਆ। ਹਾਂਜੀ, 5 ਕਿਲੋ ਲੱਗ ਗਿਆ ਜੀ। ਤੇ ਇਹ ਡੀਏਪੀ ਪਾਈ? ਹਾਂਜੀ, ਖੇਲਾਂ ਰੇਜ਼ਰ ਨਾਲ ਕਢਾਈਆਂ ਜੀ। ਅੱਛਾ, ਕਿੰਨੇ ਫੁੱਟ ਦੀ ਯਾਨੀ ਕਿ ਮੈਂ ਹੰਦਾ ਹੋਏਗੀ 3 ਫੁੱਟ ਤੇ ਖੇਲ? ਇਹ ਅੰਦਾਜ਼ਾ ਨਹੀਂ ਅਸੀਂ ਕੀਤਾ, ਪਰ ਖੁੱਲਾ ਕੰਮ ਕਰਕੇ ਨਾ ਉਹਨੂੰ ਆਖਿਆ ਟਰੈਕਟਰ ਨਾਲ ਖੜਨੀ ਇਹ ਹੁਣ ਠੀਕ ਹੈ। ਉਹ ਚਲੋ ਵਿਊਜ਼ 'ਚ ਆ ਰਹੀ ਹੈ। ਹਾਂਜੀ, ਇਹ ਤਕਰੀਬਨ 2.5-3 ਫੁੱਟ ਦੇ ਫਾਸਲੇ ਤੇ ਖੇਲ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਨਵਾਜ਼ ਸਾਹਿਬ ਇਹਨੂੰ ਮੈਂ ਇੱਕ ਸਪਰੇਅ ਕੀਤੀ ਹੈ। ਅੱਛਾ, ਇਹ ਉਹ ਪਰ ਕਿਹੜੀ ਸਪਰੇਅ ਸੀ, ਡੈਜ਼ਨ ਵਾਲਿਆਂ ਦੀ ਕਿ ਕਿਹੜੀ? ਚਲੋ ਕੋਈ ਕੈਮੀਕਲ ਜ਼ਹਿਰ ਸਪਰੇਅ ਕੀਤੀ ਹੈ ਜੀ। ਸਹੀ ਹੈ। ਤੇ ਮਾਸ਼ਾਅੱਲਾ ਹੁਣ ਬੂਟੇ ਮੇਰੇ ਸਿਹਤਮੰਦ ਨੇ। ਇਹ ਕਿੰਨੇ ਕੁ ਦਿਨ ਹੋ ਗਿਆ ਇਹਨਾਂ ਨੂੰ ਨਿਕਲਿਆ ਨੂੰ? ਕਿਹਨਾਂ ਨੂੰ, ਧਨੀਏ ਨੂੰ ਕਿ ਮਿਰਚਾਂ ਨੂੰ? ਦੋਨਾਂ ਨੂੰ। ਮਿਰਚਾਂ ਦੇ ਪਹਿਲੇ ਲਾਈਆਂ ਨਾ ਪਨੀਰੀ ਦੇ ਸੀ ਤੇ ਧਨੀਆ ਪਹਿਲਾਂ ਲਾਇਆ ਸੀ, ਬਾਅਦ ਚ ਫਿਰ ਪਾਣੀ ਲਾ ਕੇ ਮਿਰਚਾਂ ਲਾਈਆਂ। ਅੱਛਾ, ਪਹਿਲਾਂ ਧਨੀਆ ਲਾਇਆ ਸੁੱਕੇ ਤੇ ਜੀ। ਧਨੀਆ ਤੇ ਛੇਤੀ ਨਿਕਲ ਆਉਂਦਾ ਨਾ ਜੀ? ਨਹੀਂ, ਇਹ ਵੀ 4-5 ਦਿਨ ਲੈ ਗਿਆ। ਅੱਛਾ, ਨਿਕਲਦਿਆਂ
ਇਹ ਹੁਣ ਤਕਰੀਬਨ ਕਿੰਨੀ ਕੁ ਦੇਰ ਤੱਕ ਮਿਰਚਾਂ ਚੱਲਣਗੀਆਂ? ਇਹ ਮਿਰਚਾਂ ਇਹ ਤਕਰੀਬਨ ਹੁਣ ਅਪ੍ਰੈਲ ਜਾ ਰਿਹਾ, ਹਾਂਜੀ, ਮਈ ਜੂਨ ਜੁਲਾਈ ਅਗਸਤ ਤੱਕ ਤੇ ਇਨਸ਼ਾਅੱਲਾ ਜਾਣਗੀਆਂ, ਕਿਉਂਕਿ ਦੇਸੀ ਮਿਰਚਾਂ ਨੇ। ਇਹ ਤੁਸੀਂ ਰੱਖੋਗੇ ਜਾਂ ਕਿ ਮੰਡੀ ਵੇਚੋਗੇ ਜਾਂ ਪਕਾਓਗੇ? ਇਹ ਜੀ ਹਾਲਾਤ ਦੱਸਣਗੇ ਜੀ ਜੀ ਬਈ ਕਿਸ ਤਰ੍ਹਾਂ ਫਾਇਦਾ, ਉਹ ਕੰਮ ਅਸੀਂ ਕਰਾਂਗੇ। ਹਾਂਜੀ, ਅਗਰ ਪਕਾਉਣ 'ਚ ਫਾਇਦਾ ਹੋਵੇ ਅਸੀਂ ਲਾਲ ਕਰਾਂਗੇ, ਰੋਕ ਲਾਂਗੇ, ਤੇ ਅਗਰ ਸਾਨੂੰ ਕੱਚੀਆਂ ਹੀ ਫਾਇਦਾ ਹੋਵੇ ਅਸੀਂ ਕੱਚੀਆਂ ਸੱਟਾਂਗੇ। ਸਹੀ ਹੈ, ਹਾਂਜੀ, ਠੀਕ ਹੈ ਨਵਾਜ਼ ਸਾਹਿਬ, ਤੁਸੀਂ ਬਹੁਤ ਮਿਹਰਬਾਨੀ ਜੀ, ਤੁਸੀਂ ਟਾਈਮ ਦਿੱਤਾ ਸਾਨੂੰ। ਤੁਸੀਂ ਦਿੱਤਾ ਸਰ ਜੀ, ਅਸੀਂ ਤੁਹਾਨੂੰ ਯਾਨੀ ਕਿ ਤੁਹਾਡਾ ਟਾਈਮ ਵੇਸਟ ਕੀਤਾ। ਕੋਈ ਗੱਲ ਨਹੀਂ, ਟਾਈਮ ਵੇਸਟ। ਹਾਂਜੀ ਨਾਜ਼ਰੀਨ, ਤੁਸੀਂ ਜਾਣਦੇ ਹੋ ਸਬਜ਼ੀਆਂ ਦੀ ਅਹਿਮੀਅਤ ਨੂੰ। ਨਵਾਜ਼ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਦੇਖਾਂਗੇ ਜਿਹੋ ਜਿਹੀ ਮਾਰਕੀਟ ਦੀ ਪੋਜੀਸ਼ਨ ਹੋਈ ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਵੇਚਾਂਗੇ, ਅਗਰ ਨਾ ਹੋਇਆ ਤਾਂ ਫਿਰ ਅਸੀਂ ਇਹਨਾਂ ਨੂੰ ਪਕਾ ਲਾਂਗੇ। ਤੇ ਇਸੇ ਤਰ੍ਹਾਂ ਹੀ ਕਿਸਾਨ ਭਾਈਓ, ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਇਹ ਛੋਟੀਆਂ ਛੋਟੀਆਂ ਸਬਜ਼ੀਆਂ ਲਾ ਕੇ ਆਪਣੀ ਯਾਨੀ ਕਿ ਘਰ ਦੇ ਬਜਟ 'ਚ ਵੀ ਇਜ਼ਾਫਾ ਕਰ ਸਕਦੇ ਹੋ, ਯਾਨੀ ਕਿ ਮੁਆਇਸ਼ਤ ਦੇ ਬਜਟ 'ਚ, ਔਰ ਇਸ ਤਰੀਕੇ ਨਾਲ ਸਾਡੇ ਮੁਲਕ ਦੀ ਪੈਦਾਵਾਰ 'ਚ ਮਜਮੂਈ 'ਤੇ ਵੀ ਫਾਇਦਾ ਯਾਨੀ ਆਏਗਾ, ਔਰ ਪੈਦਾਵਾਰ 'ਚ ਇਜ਼ਾਫਾ ਹੋਏਗਾ, ਮੁਲਕ ਦੇ ਹਾਲਾਤ ਬਿਹਤਰ ਹੋਣਗੇ। ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਇਹ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ ਅਸੀਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਏ ਇਹ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਸਾਡੀਆਂ ਪਸੰਦ ਆਉਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਅੱਗੇ ਹੋਰ ਦੋਸਤਾਂ ਨੂੰ ਵੀ ਦੱਸਣਾ। ਅੱਲਾ ਹਾਫਿਜ਼।